नमस्कार दोस्तों, मैं निधि सिंह द फैक्ट टाइम में आपका स्वागत करती हूं। जानेंगे आखिर क्या है डेरा सच्चा सौदा का सच। लगातार लोग हमारे साथ जुड़ रहे हैं। डेरा सच्चा सौदा के प्रमुख सन डॉक्टर गुरमीत राम रहीम सिंह जी के बारे में आखिर क्या मानना है लोगों का, जानते हैं सीधे लोगों से। नमस्कार सर। तान तान सतगुरु तेरा ही आसरा। क्या नाम है सर? मेरा नाम ज्योत राम। सर डेरे सच्चे सौदा से कब से जुड़े? मैं जुड़े नु होवे भाई 91 च जुड़िया सी। सर आप इतने लंबे समय से आप जुड़े हुए हो, कैसा माहौल देखा है आपने? गुरु माहौल इथों वर्गा माहौल था जी ना, एक सचखंड का नमूना है। क्यों जिथे कोई जात धर्म ज कोई सब न इंसान जी, सानू गुरु जी ने इंसानियत का ही पाठ पढ़ाया जी। सब का भला करना, भुखे नू रोटी खवानी, प्यासे नू पानी पवाना, जे किसी को कपड़ा नहीं ओनू कपड़ा देना। साढ़े गुरु जी ने सानू यही शिक्षा दी है मानता भलाई के काम करने की, भी जे कोई पिंडां दे विच असीं पिंड च रहिंदे आ, उत्थे कोई गरीब लड़की है जी, उसकी शादी करदे आ असीं कट्ठे होके। सानू हजूर पिता जी ने यही सिक्ख्या दी है भी बेटा सब तो वड्डा पुन्न उह है, जे कोई लाचार बीमार है वह पैसा नहीं वह कमा सकता बीमारी नाल तड़फ रहा है, भी बेटा कट्ठे होके उहदा इलाज कराओ जी, उहदा इलाज कराउंदे आ। ये सानू गुरु जी बनी हुई शिक्षा मिली हुई है, तो इन्ना आत्मा नू सुकून मिलता जो असीं उहदा इलाज करवाने आ। असीं दसण सुण तो परे है जी, क्यों जो ठीक हो जाता है सीसा दिता है साड़ी आत्मा नू भी खुशी मिलती है। सर आप कहते हो कि माहौल इतना अच्छा है, इतना कुछ दिखाया सिखाया गुरु जी ने आपको, मगर मीडिया चैनलों पर इतनी गंदगी आखिर क्यों? ये हो रहा है जी, अजकल कुल दुनिया एक सच्चा नाम सच्चा सतगुरु ही हो है, नहीं कुल दुनिया बकाऊ है। माया चाहिए है, दो चीज़ा रह गई दीन और मान, मतबल और जहान रह गया, दीन मान गए, सब गिर गया इंसान। इंसानियत वाला कम है, पशु भी ठीक है। ये गुरु जी ने सानू यह जी पाठ पढ़ाया है, इन्नी सिक्ख्या दी है, ते ओ फिर सिक्ख्या दे जदों गुरु जी नेकी 134 कार्ज करदे सी जी, जिवें बेशवा दीआं शादियां कराउणियां उहनां दा पहलां इलाज कराउणा संगत ने नाल रख के, फिर उहनां दी शादी करनी जी जी, ते जे किसे नूं कम नहीं मिलदा उहनूं कम देणा। तां फिर दुनिया नूं चंगा नहीं लग्गिया, जिवें फिल्म चंगी बनाई गुरु जी ने, बहुत फिल्म समाज सुधार जी जी, भी सुधार करो तां ऐसे करो, ਇਹੋ ਜਿਹੀ ਫਿਲਮ ਬਣਾਓ ਜਿਹਦੇ ਲੋਕਾਂ ਨੂੰ ਸਿੱਖਿਆ ਮਿਲੇ, ਅਤੇ ਮਤਲਬ ਗਾਵਾਂ 'ਚ ਵੀ ਸੁਧਾਰ ਹੋਵੇ, ਲੋਕਾਂ ਦਾ ਵੀ ਬੁਰਾਈਆਂ ਤੋਂ ਬਚਣ, ਉਹਨਾਂ ਨੂੰ ਵੀ ਨਹੀਂ ਚੰਗੇ ਲੱਗੇ। ਫਿਰ ਜਿਹੜੇ ਕੋਈ ਸ਼ਰਾਬਾਂ ਕਬਾਬਾਂ ਪੀਂਦੇ ਨੇ ਜਾਂ ਠੇਕੇ ਗਲਤ ਕੰਮ ਕਰਦੇ ਨੇ, ਜਦੋਂ ਹਰ ਮਹੀਨੇ ਲੱਖਾਂ ਬੰਦਾ ਨਸ਼ਾ ਛੱਡ ਕੇ ਜਾਂਦਾ ਸੀ, ਬੁਰਾਈ ਛੱਡ ਕੇ, ਪਿਤਾ ਜੀ ਪਰਨ ਕਰਾਉਂਦੇ ਸੀ ਉਹਨਾਂ ਤੋਂ ਹੱਥ ਖੜ੍ਹੇ ਕਰਾ ਕੇ, ਵੀ ਮੈਂ ਗਾਹਾਂ ਵਾਸਤੇ ਸ਼ਰਾਬ ਨੂੰ ਹੱਥ ਨਹੀਂ ਲਾਉਂਦਾ, ਮੈਂ ਰਾਮ ਨਾਮ ਜਪੂੰਗਾ। ਤਾਂ ਉਹ ਬੰਦੇ ਜਿਨ੍ਹਾਂ ਦੇ ਕਾਰੋਬਾਰ ਖੜ ਗਏ ਉਹ ਗੁਰੂ ਜੀ 'ਤੇ ਕਿਉਂ ਰਾਜ਼ੀ ਸੀਗੇ? ਫਿਰ ਉਦੋਂ ਬਾਅਦ ਮੀਡੀਆ ਚੈਨਲ ਖਰੀਦੇ ਗਏ, ਫਿਰ 2 ਮਹੀਨੇ ਸਾਥੋਂ ਸੁਣਿਆ ਨਹੀਂ ਗਿਆ ਗੁਰੂ ਜੀ ਬਾਰੇ। ਪਰ ਸਾਡੇ ਗੁਰੂ ਜੀ ਨੇ ਇਹ ਸਿੱਖਿਆ ਦਿੱਤੀ ਵੀ ਬੇਟਾ ਸਿਮਰਨ ਕਰੋ, ਨਾਮ ਜਪੋ, ਕੁਛ ਨਹੀਂ, ਜੇ ਆਪਾਂ ਤਾਹਾਂ ਥੁੱਕਾਂਗੇ ਤਾਂ ਆਪ ਦਿੱਤੀ ਡਿੱਗੂਗਾ, ਜੇ ਉੱਪਰ ਥੁੱਕੇਂਗੇ ਨਾ ਆਪ ਕੇ ਬੜੇ ਬਈ ਇਹ ਬੁਰਾਈ ਹੈ ਇਹਨੂੰ ਕਰਨ ਦਿਓ, ਤੁਹਾਡਾ ਕੁਛ ਨਹੀਂ ਬਾਲ ਨਹੀਂ ਬਿੰਗਾ ਹੁੰਦਾ, ਤੁਸੀਂ ਆਪਣਾ ਰਾਮ ਨਾਮ ਜਪੋ ਅਤੇ ਨੇਕੀ ਭਲਾਈ ਦੇ ਕਰਮ ਕਰੋ। ਸਰ ਵੈਸ਼ਿਆਵਰਤੀ ਮੇਂ ਜੋ ਲਿਪਤ ਲੜਕੀਆਂ ਹੈ ਗੁਰੂ ਜੀ ਨੇ ਉਨਕੋ ਮੁਖਿਆ ਧਾਰਾ ਸੇ ਕਿਸ ਤਰੀਕੇ ਸੇ ਲਾ ਕੇ ਉਨਕੋ ਮੁਖਿਆ ਧਾਰਾ ਸੇ ਜੋੜ ਦੀਆ? ਉਨਕੋ ਜਹਾਂ ਸੀ ਉਨਕਾ ਪਤਾ ਲਿਆ, ਕਈ ਵਾਰ ਤੋਂ ਨਾ ਜਿਹੜੇ ਉਹਨੂੰ ਲੜਕੀਆਂ ਕੋ ਲੈਣੇ ਜਾਤੇ ਸੇ ਉਨਕੇ ਸਾਥ ਧੱਕਾ ਵੀ ਹੋ ਜਾਤਾ ਥਾ, ਭਾਜ ਕੇ ਉਨਕੋ ਮਾਰਨ ਪੜ ਜਾਤੇ ਥੇ, ਫਿਰ ਵੀ ਕਿਤੇ ਕਹੀਂ ਪੁਲਿਸ ਕਾ ਸਹਾਰਾ ਲੈ ਕਰ, ਕਹੀਂ ਕੋਈ ਵੱਡੇ ਆਦਮੀ ਕਾ ਸਹਾਰਾ ਲੈ ਕਰ ਵਹਾਂ ਸੇ ਲਕਾੜ ਕੇ ਲਿਆਏ, ਫਿਰ ਉਹ ਲੜਕੀਆਂ ਕਾ ਇਲਾਜ ਕਰਿਆ, ਫਿਰ ਉਨਕੀ ਸ਼ਾਦੀਆਂ ਕਰੀ। ਸਰ ਬਹੁਤ ਬੜੀ ਬਾਤ ਕਰੀ ਹੈ, ਇਤਨੀ ਬੜੀ ਮੁਹਿੰਮ ਚਲਾ ਦੀ ਗੁਰੂ ਜੀ ਨੇ, ਇੱਕ ਇਤਿਹਾਸ ਮੇਂ ਗੜਕਾ ਵੈਸ਼ਿਆ ਕੋ ਭਗਤ ਬਣਾਇਆ ਗਿਆ ਥਾ, ਗੁਰੂ ਜੀ ਨੇ ਆਜ ਸ਼ਾਦੀਆਂ ਕਰਵਾ ਦੀ, ਮਾਤਾ ਬਹਿਨ ਬੇਟੀ ਕਾ ਦਰਜਾ ਦਿਲਵਾ ਦਿਆ, ਮਗਰ ਆਜ ਸਰ ਉਨਕਾ ਨਾਮ ਕਿਉਂ ਨਹੀਂ ਲਿਆ ਜਾਂਦਾ? ਫਿਰ ਇਹ ਕੋਈ ਹੈ ਚੰਗਾ ਕੰਮ ਕਰ ਲਓ ਭਾਈ, ਉਹਦਾ ਨਾਂ ਨਹੀਂ ਲਿਆ ਜਾਂਦਾ। ਮੀਡੀਆ ਵੀ ਚੰਗਾ ਕੰਮ ਕਰ ਲਓ, ਕਿਸੇ ਗਰੀਬ ਦਾ ਘਰ ਪਾ ਦਿਓ, ਹੁਣ ਪ੍ਰੇਮੀ ਪਿੰਡਾਂ ਦੇ ਵਿੱਚ ਗਰੀਬਾਂ ਦੇ ਘਰ ਪਾਉਂਦੇ ਨੇ, ਜਿਨ੍ਹਾਂ ਕੋਲ ਰਹਿਣ ਨੂੰ ਛੱਤ ਨਹੀਂ ਨਾ ਉਹਨਾਂ ਦੇ ਘਰ ਪਾਉਂਦੇ ਨੇ, ਬਿਮਾਰਾਂ ਦਾ ਇਲਾਜ ਕਰਾਉਂਦੇ ਨੇ, ਇਹ ਮੀਡੀਆ ਜਮਾ ਨਹੀਂ ਖਬਰ ਦਿੰਦੀ। ਸਰ ਇਹ ਸ਼ਰਮਨਾਕ ਸਥਿਤੀ ਹੈ ਔਰ ਤੇ ਜੇ ਕੋਈ ਸਥਿਤੀ ਹੈ ਹਮਾਰੇ ਦੇਸ਼ ਕੇ ਲਈ, ਹਾਂ ਕੀ ਅਪੀਲ ਕਰਨਾ ਚਾਹੋਗੇ ਆਪ? ਅਸੀਂ ਤਾਂ ਕਹਿੰਦੇ ਵੀ ਸਾਰੇ ਨੇਕ ਕੰਮ ਕਰਨ ਤੇ ਨੇਕ ਖਬਰਾਂ ਦੇਣ, ਉਹਨੂੰ ਸਿੱਖ ਕੇ ਆਉਣ ਵਾਲੀ ਪੀੜ੍ਹੀ ਵੀ ਸੁਧਰੇ। ਆ ਬੁਰਾਈਆਂ ਜਿਹੜੇ ਲੜਕੀਆਂ ਨੂੰ ਛੇੜਦੇ ਨੇ, ਮੰਦਾ ਬੋਲਦੇ ਨੇ,
यह माँ प्यो ही मतलब चंगी सिक्ख्या दे फिर है जो अश्लील फिल्मां देखते हैं अश्लील हरकत करते हैं सत्संग चाहते नहीं चंगी गल नहीं सुनते फिर उही बच्चे उही भैणा होंदियां वह भी लड़कियां होंदियां जिवें आप दी भैण है वह भी किसी की भैण होंदी है ते बुरियां चीज़ां या बुरे समाज च बुराई फैलती है जी। सर समाज में आज गुरु जी नहीं है क्या प्रभाव पड़ रहे हैं इतने जेडे प्रेमी न जी जिन्होंने गुरु जी तो नाम लै रखे उन्होंने अटल विश्वास है उन्होंने तो ऐ भी गुरु जी साढ़े हर वक्त अंदर है भी आत्म में राम राम में आत्म जी भी आत्मा च परमात्मा है जदों मैं तू लड़की है एक मेरी बेटी है जी तो उ बेटी ਉਹੀ ਅੱਖਾਂ ਨਾਲ ਇਨਸਾਨ ਦੇਖਦਾ ਅਤੇ ਉਹੀ ਅੱਖਾਂ ਨਾਲ ਪਰਾਈ ਲੜਕੀ ਨੂੰ ਦੇਖਦਾ ਇੱਕ ਗੁਰੂ ਜੀ ਨੇ ਸਾਡੇ 'ਚ ਇਹੋ ਜਿਹੀ ਆਤਮਾ ਉਹ ਭਰੀ ਹੈ ਮੈਂ ਤੈਨੂੰ ਆਪਦੀ ਬੇਟੀ ਤੋਂ ਵੀ ਵੱਧ ਬੇਟੀ ਸਮਝਦਾ ਗੁਰੂ ਜੀ ਨੇ ਸਾਨੂੰ ਸਿੱਖਿਆ ਹੀ ਇਹੀ ਦਿੱਤੀ ਹੈ ਸਰ ਬਹੁਤ ਬੜੀ ਸਿੱਖਿਆ ਦੀ ਹੈ ਗੁਰੂ ਜੀ ਨੇ ਆਪਕੇ ਕਲਯੁਗ ਕੇ ਸਮੇਂ ਮੇਂ ਜੋ ਆਜ ਲੜਕੀਓਂ ਪੇ ਅਤਿਆਚਾਰ ਹੋ ਰਹੇ ਹੈ ਸ਼ਾਇਦ ਇਸ ਸਿੱਖਿਆ ਕੀ ਜ਼ਰੂਰਤ ਹੈ ਅੱਜ ਹਮਾਰੇ ਸਮਾਜ ਕੋ ਸਰ ਸਮਾਜ ਕੋ ਗੁਰੂ ਜੀ ਕੀ ਸੰਤ ਜੀ ਕੀ ਜ਼ਰੂਰਤ ਹੈ ਲੱਗਤਾ ਹੈ ਆਪਕੋ ਪੂਰੀ ਜ਼ਰੂਰਤ ਹੈ ਭਾਈ ਅਸੀਂ ਤਾਂ ਹੱਥ ਮੰਨ ਕੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਝੂਠੇ ਕੇਸ ਪਾਏ ਨਾ ਉਹਦੀ ਛਾਣਬੀਣ ਹੋਵੇ ਸਹੀ ਜੀ ਸਹੀ ਅਸੀਂ ਉਦੋਂ ਇੱਥੇ ਡੇਰੇ ਦੇ ਵਿੱਚ ਸੀਗੇ ਧੀਆਂ ਭੈਣਾਂ ਮਤਲਬ ਸਾਡੀਆਂ ਲੜਕੀਆਂ ਵੀ ਇੱਥੇ ਸੇਵਾ ਕਰਦੀਆਂ ਨੇ ਪੜ੍ਹਦੇ ਵੀ ਬੱਚੇ ਸਾਡੇ ਇੱਥੇ ਹੀ ਨਾ ਇਹੋ ਜਿਹੇ ਕੋਈ ਨਹੀਂ ਆਹ ਜਿਹੜੇ ਮਕਾਨ ਸਾਰੇ ਇੱਥੇ ਹੀ ਰਹਿੰਦੇ ਨੇ ਜੀ ਮਤਲਬ ਇੱਥੇ ਹੀ ਰਹਿੰਦੇ ਸੀ ਉਹਨਾਂ ਦੀਆਂ ਲੜਕੀਆਂ ਇੱਥੇ ਹੀ ਪੜ੍ਹਦੀਆਂ ਨੇ ਇੱਥੇ ਟੀਚਰ ਵੀ ਨਾ ਜੀ ਅਤੇ ਬਸ ਇੱਕ ਝੂਠੇ ਜਾਂਚ ਫਸਾ ਕੇ ਕਿਉਂ ਤਾਂ ਵੀ ਕਿਤੇ ਮਤਲਬ ਐਂ ਹੋ ਗਿਆ ਵੀ ਗੁਰੂ ਜੀ ਕਿਤੇ ਕੱਲ੍ਹ ਨੂੰ ਸਾਡੇ 'ਤੇ ਰਾਜ ਨਾ ਕਰ ਲੈਣ ਵੀ ਇੰਨੀ ਦੁਨੀਆ ਮੰਗ ਲੱਗਦੀ ਹੈ ਅਸਲੀਅਤ ਤਾਂ ਕਿਉਂ ਵੀ ਕਿਤੇ ਵੋਟਾਂ ਹੀ ਨਾ ਖਤਮ ਕਰ ਦੇਣੇ ਸਰਕਾਰਾਂ ਨੂੰ ਐਂ ਹੋ ਗਿਆ ਅਤੇ ਗੁਰੂ ਜੀ ਨੇ ਕਈ ਵਾਰੀ ਸਤਸੰਗ 'ਚ ਰੋਜ਼ ਫਰਮਾਉਂਦੇ ਵੀ ਸਾਨੂੰ ਕਾਸੇ ਦੀ ਲੋੜ ਨਹੀਂ ਅਸੀਂ ਤਾਂ ਬੁਰਾਈਆਂ ਮਿਟਾਉਣ ਆਏ ਹਾਂ ਜੀ ਅਤੇ ਹੋਰ ਅਸੀਂ ਕੁਛ ਨਹੀਂ ਕੋਈ ਨਾ ਸਾਨੂੰ ਕੁਰਸੀ ਦੀ ਲੋੜ ਹੈ ਕਾਸੇ ਦੀ ਲੋੜ ਨਹੀਂ ਨਾ ਸਾਨੂੰ ਪੈਸੇ ਦੀ ਲੋੜ ਹੈ ਇਹ ਜਿਹੜਾ ਜੋ ਕਰਦੀ ਸੀ ਸਾਧ ਸੰਗਤ ਰਲ ਕੇ ਕੋਈ ਵੀ ਕਾਰਜ ਕਰਦੀ ਸੀ ਸਾਧ ਸੰਗਤ ਰਲ ਕੇ ਕਰਦੀ ਸੀ ਬਹੁਤ ਬਹੁਤ ਧੰਨਵਾਦ ਸਰ ਆਪਕਾ ਜੈਸਾ ਕਿ ਆਪਨੇ ਦੇਖਾ ਲਗਾਤਾਰ ਲੋਕ ਹਮਾਰੇ ਸਾਥ ਜੁੜ ਰਹੇ ਹਨ ਉਨਕਾ ਯਹੀ ਕਹਿਣਾ ਹੈ ਕਿ ਗੁਰੂ ਜੀ ਕੇ ਖਿਲਾਫ ਆਰੋਪ ਇਸ ਲਈ ਹੀ ਲਗੇ ਹੈ ਕਿਉਂਕਿ ਇਤਨੇ ਮਾਨਵਤਾ ਭਲਾਈ ਆਜ ਤੱਕ ਇਤਿਹਾਸ ਗਵਾ ਰਹਾ ਹੈ ਕਿਸੀ ਕੇ ਇਤਨੇ ਨਾ ਫੋਲੋਵਰਸ ਹੋਏ ਕਿਸੀ ਸੰਤ ਪੀਰ ਫਕੀਰ ਕੇ ਔਰ ਨਾ ਹੀ ਇਤਨੇ ਬੜੇ ਲੈਵਲ ਪੇ ਮਾਨਵਤਾ ਭਲਾਈ ਕੇ ਕਾਰਜ ਕਾਰਜ ਕੀਏ ਗਏ ਹੈ ਲਗਾਤਾਰ ਲੋਕੋ ਕੇ ਬਿਆਨ ਆ ਰਹੇ ਹੈ ਕਿ ਲੋਕੋ ਕੋ ਖਤਰਾ ਥਾ ਕਿ ਕਹੀਂ ਇਹ ਦੇਸ਼ ਕੇ ਰਾਜਾ ਹੀ ਬਣ ਕੇ ਨਾ ਬੈਠ ਜਾਏ ਔਰ ਹਮਾਰਾ ਜੋ ਨਸ਼ੇ ਔਰ ਵੈਸ਼ਿਆਵਰਤੀ ਕਾ ਜੋ ਕਾਰੋਬਾਰ ਇਹ ਗਲਤ ਕਾਰੋਬਾਰ ਚੱਲ ਰਿਹਾ ਹੈ ਇਹ ਨਾ ਬੰਦ ਹੋ ਜਾਏ ਔਰ ਜੋ ਲੜਕੀਆਂ ਲਗਾਤਾਰ ਧਕੇਲੀ ਜਾ ਰਹੀਆਂ ਵੈਸ਼ਿਆਵਰਤੀ ਮੇਂ ਉਨਕੋ ਧਕੇਲਣਾ ਬੰਦ ਨਾ ਹੋ ਜਾਏ ਔਰ ਕਾਰੋਬਾਰ ਨਾ ਬੰਦ ਹੋ ਜਾਏ ਆਪਕੀ ਕਿਆ ਰਾਏ ਹੈ ਸੰਤ ਜੀ ਕੀ ਆਜ ਸਮਾਜ ਕੋ ਕਿਤਨੀ ਜ਼ਰੂਰਤ ਹੈ ਜੋ ਵੀ ਰਾਏ ਕਮੈਂਟ ਬਾਕਸ ਮੇਂ ਲਿਖੇਗਾ ਬਹੁਤ ਬਹੁਤ